जो पेशेंट आएगा उसकी रूप रेखा बना के उसका इलाज 3 से 6 महीने के अंदर जो पुराने रोग होंगे जिवें आप कह दिए बुजुर्ग है उन्हें डीजनरेटिव चेंजिज आ जाएं वह उन्हें कैल्शियम की कमी आ जाती है उन्होंने MRI वगैरह करवा के आयुर्वेदिक पूरे तसली बख्श इलाज होंगे वह जिमें जिमें खुराकों की कमी आ रही हैगी है बच्चे अच्छे भोजन नहीं कर रहे है गे सिर्फ सारा दिन सिटिंग कंप्यूटर का कम बढ़ रहा है ऑनलाइन क्लासिज बढ़ रही हैं जिम विच लोग जा रहे हैं गलत खुराक खा रहे हैं विदाउट इंस्ट्रक्टर तो अपना भोजन लै रहे हैं कोई भी किसी भी तरह के शेक विदाउट इंस्ट्रक्टर पी रहे हैं इस तरह दिन प्रतिदिन कमर दर्द बढ़ी जा रहा है यही ये लक्षण होंगे कि कमर च दर्द होना शुरू हो जाता जिवें कमर का दर्द है वो तुसी नमक की पोटली बना के नमक नू गर्म करो उसकी सिकाई कर सकते हैं सरों के तेल की मालिश कर सकते हैं सरों में आप लसन दियाँ 4-5 कलियां पा के उन्हें साड़ लेना वै उसकी मालिश कर सकते हैं पहला कमर के दर्द का कारण लभो क्यों हो रहा है उस तो बाद कैल्शियम दी गोलियां लो तुहाडे वजन अकॉर्डिंग किन्नी कैल्शियम तुहानू चाहिए है ये डॉक्टर तो बेहतर राय कोई नहीं दे सकता उस तो बाद आपां ला लईए कई वारी ऑपरेशन कई तरह के होंगे जिदे करके कमर विच टीका लगता वै उस करके भी कमर दर्द हुंदा वै इस तरह कमर दर्द दे शुरुआत विच लक्षण जदों आपां देखिए जदों आपां सवेरे बैड तो उठते हैं तो अपनी कमर विच अकड़ाहट बहुत ज़्यादा हुंदी है स्पैसिफिक रीज़न कोई नहीं हुंदा जिदे करके बैकएक हुंदी है पेशेंट का उस हिसाब न इलाज किया जाता है लेकिन बुजुर्गों की जड़ियाँ हड्डियाँ बिल्कुल घस चुकिया होंगे उन्होंने तुम देखो हड्डियों ठीक कर लगे थोड़ा जहा वक्त लगता है लेकिन तुम्हें पेशेंस रखनी पेगी इलाज यदा हरेक आयुर्वेदिक तरीके पूरी तरह संभव हैगा कोई भी जिन्ना पुराना अचार होएगा मिर्च का अचार लैके और 10 चम्मच सरों के तेल दे पा के तुम वो इलाज कर सकते हो। सत श्री अकाल जुड़ चुके हो द न्यूज़ पोस्ट पंजाब चैनल के नाल मेहा गगन दोस्तों पुराने टाइम की जेकर गल की जाए तो जो कमर दर्द है बुजुर्गों के ज़्यादा देखने मिलता है पर आज के टाइम के नौजवानों के जो दर्द है काफ़ी बढ़ चुका है तो इस इलाज के लिए अज असी थोड़ी मुलाकात करवा जा रहे हैं डॉक्टर संगीता जी के नाल। सत श्री अकाल जी। सत श्री अकाल बेटा। नौजवानों के कमर दर्द की बीमारी क्यों इन्नी बढ़ रही है? नौजवानों में देखो एक तो साइकलिंग जिस तरह बहुत ज़्यादा करते हैं जिम में जाके या उन्होंने कंप्यूटर वर्क है लोंग सिटिंग हो चुकी है फिजिकल वर्क घट रहा है जो जिम में जाते तो विदाउट इंस्ट्रक्टर बहुत तरह की एक्सरसाइज करते हैं पुलअप्स करते पुशअप्स एक जड़ा जिनी उन्हों की कपैसिटी होंगी उस तो ज़्यादा वेट चक्कन की कोशिश करते हैं इस करके नौजवानों में भी बहुत ज़्यादा कमर दर्द बढ़ रहा है। ये शुरुआती लक्षण कौन-कौन से होते हैं? देखो कमर दर्द का ना ही जिदा बैक पेन है अपनी कमर में दर्द होने लग जाता है स्टिफनैस हो जाती है स्टिफनैस का मतलब है कि जदों सवेरे पेशेंट उठता वै तो 30-30 मिनट उन्हें जकड़ाहट ही होंदी रहती है जिमें जिमें उसका सूरज चढ़ता जाता उसका कमर का दर्द ठीक होना शुरू हो जाता वै उन्हें कमर दर्द है कई तरह करके होंदा वै किसी नूं आपां कह सकते हैं भी कमर दर्द कल्ला मांसपेशियां दा ही नहीं हैगा लेडी विच जिवें प्रैगनेंसी विच भी इहदा कमर दर्द हुंदा वै उस तो बाद आपां ला लईए कई वारी ऑपरेशन कई तरह के होंदे आ जिहदे करके कमर विच टीका लगदा वै उस करके भी कमर दर्द हुंदा वै लेडीज़ नूं लिकोरिया की प्रॉब्लम हुंदी है पीरियड्स विच भी यह कमर दर्द हुंदा वै आफ्टर डिलीवरी लेडीज़ कोई कैल्शियम या विटामिन डी नहीं लैंदियां हैगियां जिहड़ा बच्चा अपनी फीड माँ तो लैंदा हैगा उस करके भी लेडीज़ विच बहुत ज़्यादा प्रॉब्लम आ रही है। इस तरह कमर दर्द दे शुरुआत विच लक्षण जदों आपां देखिए जदों आपां सवेरे बैड तो उठते हैं तो अपनी कमर विच अकड़ाहट बहुत ज़्यादा हुंदी है इस करके शुरुआती विच भी अगर आपां 30 मिनट तो वध के अपनी कमर विच दर्द हुंदा है सवेरे उठन टाइम तो आप शुरुआत में ही इलाज जो करवा लें डॉक्टर को जाके उन्होंने लक्षण दस के तो डॉक्टर की करता वै अपन देखता है भी जिमें बुजुर्गों में भी तो ये कई कारण होंगे है जिस तरह अपनी जिहड़ी बोन की डेंसिटी घट जाती है वह मतलब कि हुंदा वै भी बोन खोखलियां होनिया शुरू हो जाती हैं बोनस की कार्टिलेज घसनी शुरू हो जाती है तो इस तरह उन्हें कमर दर्द बहुत ज़्यादा हुंदा वै जिवें जिवें खुराकों की कमी आ रही हैगी है बच्चे अच्छे भोजन नहीं कर रहे है गे सिर्फ सारा दिन सिटिंग कंप्यूटर का कम बढ़ रहा है ऑनलाइन क्लासिज बढ़ रही हैं जिम विच लोग जा रहे हैं गलत खुराक खा रहे हैं विदाउट इंस्ट्रक्टर तो अपना भोजन लै रहे हैं कोई भी किसी भी तरह के शेक विदाउट इंस्ट्रक्टर पी रहे हैं इस तरह दिन प्रतिदिन कमर दर्द बढ़ी जा रहा है यही ये लक्षण होंगे कि कमर च दर्द होना शुरू हो जाता है।
ਡਾਕਟਰ ਜੀ ਵੀ ਤੁਸੀਂ ਦੱਸਿਆ ਕਿ ਕੈਲਸ਼ੀਅਮ ਦੀ ਗੋਲੀਆਂ ਖਾਵੇ ਤਾਂ ਉਹਦੇ ਕਰਕੇ ਵੀ ਕਿਤੇ ਜਾ ਕੇ ਹੱਦ ਤੱਕ ਉਹ ਠੀਕ ਹੋ ਸਕਦਾ ਕਿ ਇਹ ਕੈਲਸ਼ੀਅਮ ਦੀ ਗੋਲੀਆਂ ਖਾਣ ਤੋਂ ਪਹਿਲਾਂ ਡਾਕਟਰ ਤੋਂ ਸਲਾਹ ਲੈਣੀ ਚਾਹੀਦੀ ਹੈ ਬਿਲਕੁਲ ਸਲਾਹ ਲੈਣੀ ਚਾਹੀਦੀ ਹੈ ਵੀ ਪਹਿਲਾਂ ਕਮਰ ਦੇ ਦਰਦ ਦਾ ਕਾਰਨ ਲੱਭੋ ਕਿਉਂ ਹੋ ਰਿਹਾ ਉਸ ਤੋਂ ਬਾਅਦ ਕੈਲਸ਼ੀਅਮ ਦੀਆਂ ਗੋਲੀਆਂ ਲਓ ਤੁਹਾਡੇ ਵਜ਼ਨ ਅਕੋਰਡਿੰਗ ਕਿੰਨੀ ਕੈਲਸ਼ੀਅਮ ਤੁਹਾਨੂੰ ਚਾਹੀਦੀ ਹੈ ਇਹ ਡਾਕਟਰ ਤੋਂ ਬਿਹਤਰ ਰਾਏ ਕੋਈ ਨਹੀਂ ਦੇ ਸਕਦਾ ਇਸ ਕਰਕੇ ਸੈਲਫ ਮੈਡੀਕੇਸ਼ਨ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ ਡਾਕਟਰ ਦੀ ਸਲਾਹ 'ਤੇ ਜਾਓ ਤੁਸੀਂ ਕਮਰ ਦਰਦ ਦਾ ਕਾਰਨ ਲੱਭੋ ਐਕਸਰੇ ਕਰਵਾਓ ਜੋ ਟੈਸਟ ਲਿਖਦੇ ਉਹ ਕਰਵਾਓ ਕਈ ਵਾਰੀ MRI ਦੀ ਵੀ ਜ਼ਰੂਰਤ ਪੈਂਦੀ ਹੈ ਜਿਵੇਂ ਡਾਕਟਰ ਦਾ ਟ੍ਰੀਟਮੈਂਟ ਤੁਹਾਨੂੰ ਕਰਵਾਉਣਾ ਚਾਹੀਦਾ ਹੈਗਾ ਜੋ ਵੀ ਉਹ ਕਾਰਨ ਦੱਸੇਗਾ ਉਸ ਦੇ ਅਕੋਰਡਿੰਗ ਤੁਹਾਨੂੰ ਟ੍ਰੀਟਮੈਂਟ ਕਰਵਾਉਣਾ ਚਾਹੀਦਾ ਅਤੇ ਕੈਲਸ਼ੀਅਮ ਦੀਆਂ ਗੋਲੀਆਂ ਬਿਨਾਂ ਪੁੱਛੇ ਨਹੀਂ ਖਾਣੀਆਂ ਚਾਹੀਦੀਆਂ ਡਾਕਟਰ ਅਤੇ ਜੇਕਰ ਆਪਾਂ ਗੱਲ ਕੀਤੀ ਜਾਵੇ ਮਹਿਲਾ ਦੇ ਵਿੱਚ ਕਾਫੀ ਜ਼ਿਆਦਾ ਇਹ ਜਿਹੜੀ ਪ੍ਰੋਬਲਮ ਹੈ ਉਹ ਦੇਖਣ ਨੂੰ ਮਿਲਦੀ ਹੈ ਅਤੇ ਇਸਦਾ ਕੀ ਕਾਰਨ ਹੈ ਸਟ੍ਰੈਸ ਘਰ ਦੇ ਹਾਊਸਵਾਈਫ ਪੂਰੀ ਡਾਈਟ ਨਹੀਂ ਲੈਂਦੀਆਂ ਵਜ਼ਨ ਚੱਕਦੀਆਂ ਹੈਗੀਆਂ ਵੈ ਅੱਗੇ ਨੂੰ ਬੈਂਡ ਹੋ ਜਾਣਾ ਜਿਹੜਾ ਵਜ਼ਨ ਵੀ ਆਪਾਂ ਜਦੋਂ ਚੱਕਦੇ ਹਾਂ ਨਾ ਪਹਿਲਾਂ ਸਟ੍ਰੇਟ ਨੀਚੇ ਬੈਠਣਾ ਚਾਹੀਦਾ ਉਸ ਤੋਂ ਬਾਅਦ ਵਜ਼ਨ ਚੱਕਣਾ ਚਾਹੀਦਾ ਲੇਡੀਜ਼ ਵਿੱਚ ਲਕੋਰੀਆ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ ਪ੍ਰੈਗਨੈਂਸੀ ਤੋਂ ਬਾਅਦ ਮੈਂ ਤੁਹਾਨੂੰ ਜਿਵੇਂ ਦੱਸਿਆ ਡਿਲੀਵਰੀ ਤੋਂ ਬਾਅਦ ਲੇਡੀਜ਼ ਅੱਛੀ ਖੁਰਾਕ ਨਹੀਂ ਲੈ ਰਹੀਆਂ ਇਸ ਕਰਕੇ ਦਿਨ ਪ੍ਰਤੀ ਦਿਨ ਕਮਰ ਦਰਦ ਬਹੁਤ ਜ਼ਿਆਦਾ ਵਧੀ ਜਾ ਰਿਹਾ ਹੈ ਡਾਕਟਰ ਇਸ ਚੀਜ਼ ਦਾ ਕੀ ਇਲਾਜ ਹੈ ਇਲਾਜ ਤਾਂ ਦੇਖੋ ਇਹਦੇ ਬਹੁਤ ਜ਼ਿਆਦਾ ਪਹਿਲਾਂ ਤਾਂ ਤੁਸੀਂ ਡਾਕਟਰਸ ਕੋਲ ਜਾਓ ਡਾਕਟਰ ਜਿਵੇਂ ਵੀ ਕਹਿੰਦਾ ਤੁਹਾਡੇ ਟੈਸਟ ਕਰਵਾਉਂਦਾ ਉੱਦਾਂ ਕਰਵਾਓ ਜਿਹੜੇ ਮੈਂ ਤੁਹਾਨੂੰ ਕਾਰਨ ਦੱਸੇ ਹੈ ਉਹ ਡਾਕਟਰ ਲੱਭ ਲਏਗਾ ਆਪਣੇ ਆਪ ਐਕਸਰੇ ਬਲੱਡ ਟੈਸਟ MRI ਜੋ ਵੀ ਕਰਵਾਏਗਾ ਅਤੇ ਉਹਦੇ ਨਾਲ ਅਸੀਂ ਇੱਥੇ ਸਾਡਾ ਆਯੁਰਵੈਦਿਕ ਹੋਸਪਿਟਲ ਹੈ ਟੈਸਟ ਦੀਆਂ ਰਿਪੋਰਟਸ ਦੇਖ ਕੇ ਅਸੀਂ ਆਯੁਰਵੇਦ ਦੇ ਅਨੁਸਾਰ ਕੰਮ ਉਹਦੇ ਇਲਾਜ ਕਰਦੇ ਹਾਂ ਤੁਸੀਂ ਸਾਡੇ ਹੋਸਪਿਟਲ ਆਓ ਜਿਵੇਂ ਜਿਵੇਂ ਅਸੀਂ ਕਹਿੰਦੇ ਉਵੇਂ ਕਰਵਾਓ ਤੁਹਾਡਾ ਪੂਰਨ ਤਸੱਲੀ ਬਖਸ਼ ਇੱਥੇ ਇਲਾਜ ਕੀਤਾ ਜਾਵੇਗਾ ਸੋ ਆਯੁਰਵੈਦਿਕ ਦਵਾਈ ਜਿਹੜਾ ਆਪਾਂ ਲੈਂਦੇ ਹਾਂ ਅਤੇ ਉਹਦੇ ਵਿੱਚ ਬੰਦੇ ਨੂੰ ਠੀਕ ਹੋਣ ਦੇ ਵਿੱਚ ਕਿੰਨਾ ਟਾਈਮ ਲੱਗ ਸਕਦਾ ਦੇਖੋ ਪੇਸ਼ੈਂਟ ਵਿੱਚ ਠੀਕ ਹੋਣ ਦਾ ਅਲੱਗ ਅਲੱਗ ਟਾਈਮ ਹੁੰਦਾ ਹੁਣ ਆਪਾਂ ਇਹੀ ਦੇਖਾਂਗੇ ਇਹਦੇ ਵਿੱਚ ਕਈ ਵਾਰੀ ਕੀ ਹੁੰਦਾ ਪੇਨ ਜਿਹੜੀ ਮੈਂਟਲੀ ਟੈਨਸ਼ਨ ਕਰਕੇ ਵੀ ਹੁੰਦੀ ਹੈ ਸਪੈਸੀਫਿਕ ਰੀਜ਼ਨ ਕੋਈ ਨਹੀਂ ਹੁੰਦਾ ਜਿਹਦੇ ਕਰਕੇ ਬੈਕਏਕ ਹੁੰਦੀ ਹੈ ਪੇਸ਼ੈਂਟ ਦਾ ਉਸ ਹਿਸਾਬ ਨਾਲ ਇਲਾਜ ਕੀਤਾ ਜਾਂਦਾ ਕਈ ਵਾਰੀ ਕੀ ਹੁੰਦਾ ਯੰਗਸਟਰ ਉਹਨਾਂ ਦਾ ਕੰਮ 'ਚ ਮਨ ਨਹੀਂ ਲੱਗਦਾ ਜਾਂ ਉਹਨਾਂ 'ਤੇ ਬਹੁਤ ਜ਼ਿਆਦਾ ਸਟ੍ਰੈਸ ਹੁੰਦਾ ਆਪਾਂ ਉਹਨਾਂ ਦਾ ਉਸ ਹਿਸਾਬ ਨਾਲ ਇਲਾਜ ਆਯੁਰਵੈਦਿਕ ਵਿੱਚ ਕਰਾਂਗੇ ਅਤੇ ਟਾਈਮ ਲਿਮਿਟ ਉਸ ਜਿਹਦੀਆਂ ਪੇਸ਼ੈਂਟ ਦੀਆਂ ਰਿਪੋਰਟਸ ਹੋਣਗੀਆਂ ਉਹਦੇ ਵਿੱਚ ਆਪਾਂ ਦੇਖਾਂਗੇ ਕਿ ਕੈਲਸ਼ੀਅਮ ਦੀ ਕਮੀ ਕਿ ਕਰਕੇ ਹੈ ਵਿਟਾਮਿਨ ਡੀ ਦੀ ਕਮੀ ਕਰਕੇ ਹੈ ਕਿ ਕੋਈ ਪੁਰਾਣੀ ਸੱਟ ਲੱਗੀ ਹੈ ਜਾਂ ਉਹਦੇ ਬਲੱਡ ਵਿੱਚ ਜਾਂ ਕੋਈ ਇਨਫੈਕਸ਼ਨ ਆਈ ਹੋਈ ਹੈ ਜਾਂ ਉਹਦੇ ਯੂਰਿਨ ਵਿੱਚ ਕੋਈ ਪਸ ਆ ਰਹੀ ਹੈ ਜਾਂ ਉਹਨੂੰ ਗੁਰਦੇ ਦੀ ਪੱਥਰੀ ਹੈ ਲੇਡੀਜ਼ ਨੂੰ ਲਿਕੋਰੀਆ ਹੈ ਉਸ ਹਿਸਾਬ ਨਾਲ ਆਪਾਂ ਉਸਦਾ ਇਲਾਜ ਕਰਾਂਗੇ ਜਦੋਂ ਪੇਸ਼ੈਂਟ ਆਏਗਾ ਉਹਦੀ ਆਪਾਂ ਉਹਦੀ ਰੂਪ ਰੇਖਾ ਬਣਾ ਕੇ ਉਹਦਾ ਇਲਾਜ 3 ਤੋਂ 6 ਮਹੀਨੇ ਦੇ ਅੰਦਰ ਜਿਹੜੇ ਪੁਰਾਣੇ ਰੋਗ ਹੁੰਦੇ ਆ ਜਿਵੇਂ ਆਪਾਂ ਕਹਿ ਦਈਏ ਬਜ਼ੁਰਗ ਹੈ ਉਹਨਾਂ ਡੀਜਨਰੇਟਿਵ ਚੇਂਜਿਸ ਆ ਜਾਂਦੀਆਂ ਵੈ ਉਹਨਾਂ 'ਚ ਕੈਲਸ਼ੀਅਮ ਦੀ ਕਮੀ ਆ ਜਾਂਦੀ ਹੈ ਉਹਨਾਂ ਦਾ MRI ਵਗੈਰਾ ਕਰਵਾ ਕੇ ਆਯੁਰਵੈਦਿਕ ਵਿੱਚ ਪੂਰੇ ਤਸੱਲੀ ਬਖਸ਼ ਇਲਾਜ ਹੁੰਦਾ ਵੈ 3 ਤੋਂ 6 ਮਹੀਨੇ ਜਿਹੜੇ ਪੁਰਾਣੇ ਰੋਗ ਹੁੰਦੇ ਉਹਨਾਂ ਦਾ ਲੱਗਦਾ ਲੇਕਿਨ ਜਿਸ ਤਰ੍ਹਾਂ ਉਹਦੇ ਵਿੱਚ ਯੂਰਿਨ 'ਚ ਪਸ ਆ ਰਹੀ ਹੈ ਇਹਦਾ ਹਫ਼ਤੇ ਤੋਂ 10 ਦਿਨ ਦੇ ਅੰਦਰ ਅੰਦਰ ਇਲਾਜ ਹੋ ਜਾਂਦਾ ਵੈ ਕੋਈ ਗੁਰਦੇ 'ਚ ਸਟੋਨ ਕਰਕੇ ਦਰਦ ਹੋ ਰਿਹਾ ਇਹਦਾ ਇਲਾਜ ਵੀ ਜਲਦੀ ਹੋ ਜਾਂਦਾ ਲੇਕਿਨ ਬਜ਼ੁਰਗਾਂ ਦੀਆਂ ਜਿਹੜੀਆਂ ਹੱਡੀਆਂ ਬਿਲਕੁਲ ਘਸ ਚੁੱਕੀਆਂ ਹੁੰਦੀਆਂ ਉਹਨਾਂ ਨੂੰ ਤੁਸੀਂ ਦੇਖੋ ਹੱਡੀਆਂ ਨੂੰ ਠੀਕ ਕਰਨ ਲੱਗੇ ਥੋੜ੍ਹਾ ਜਿਹਾ ਵਕਤ ਲੱਗਦਾ ਲੇਕਿਨ ਤੁਹਾਨੂੰ ਪੇਸ਼ੈਂਸ ਰੱਖਣੀ ਪਏਗੀ ਇਲਾਜ ਇਹਦਾ ਹਰੇਕ ਆਯੁਰਵੈਦਿਕ ਤਰੀਕੇ ਵਿੱਚ ਪੂਰੀ ਤਰ੍ਹਾਂ ਸੰਭਵ ਹੈਗਾ ਵੈ ਅਤੇ ਡਾਕਟਰ ਜੇਕਰ ਆਪਾਂ ਗੱਲ ਕੀਤੀ ਜਾਵੇ ਘਰੇਲੂ ਦੀ ਤਾਂ ਘਰੇਲੂ ਇਲਾਜ ਵੀ ਇਹਦਾ ਹੈ ਹਾਂਜੀ ਘਰੇਲੂ ਨੁਸਖੇ ਜਿਹੜੇ ਪੇਸ਼ੈਂਟ ਕਈ ਵਾਰੀ ਹੋਸਪਿਟਲ ਨਹੀਂ ਆ ਸਕਦੇ ਉਹਨਾਂ ਦਾ ਮੈਂ ਕੁਛ ਕੁ ਘਰੇਲੂ ਨੁਸਖੇ ਦੱਸ ਸਕਦੀ ਹਾਂ ਜਿਵੇਂ ਕਮਰ ਦਾ ਦਰਦ ਹੈ ਉਹਦੇ 'ਤੇ ਤੁਸੀਂ ਨਮਕ ਦੀ ਪੋਟਲੀ ਬਣਾ ਕੇ ਨਮਕ ਨੂੰ ਗਰਮ ਕਰੋ ਉਹਦੀ ਸਿਕਾਈ ਕਰ ਸਕਦੇ ਹਾਂ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰ ਸਕਦੇ ਹਾਂ ਸਰ੍ਹੋਂ ਵਿੱਚ ਆਪਾਂ ਲਸਣ ਦੀਆਂ 4-5 ਕਲੀਆਂ ਪਾ ਕੇ ਉਹਨੂੰ ਸਾੜ ਲੈਣਾ ਵੈ ਉਹਦੀ ਮਾਲਿਸ਼ ਕਰ ਸਕਦੇ ਹਾਂ ਸਰ੍ਹੋਂ ਵਿੱਚ ਲੌਂਗ ਨੂੰ ਜਲਾ ਕੇ ਉਹਦੀ ਮਾਲਿਸ਼ ਕਰ ਸਕਦੇ ਹਾਂ ਇੱਕ ਨੁਸਖਾ ਹੋਰ ਬਹੁਤ ਵਧੀਆ ਕੋਈ ਵੀ ਜਿੰਨਾ ਪੁਰਾਣਾ ਅਚਾਰ ਹੋਏਗਾ ਮਿਰਚ ਦਾ ਅਚਾਰ ਲੈ ਕੇ ਉਹਦੇ ਵਿੱਚ 10 ਚਮਚ ਸਰ੍ਹੋਂ ਦੇ ਤੇਲ ਦੇ ਪਾ ਕੇ ਤੁਸੀਂ ਉਹਦੇ ਨਾਲ ਇਲਾਜ ਕਰ ਸਕਦੇ ਹੋ ਇੱਕ ਹੁੰਦਾ ਵੈ ਪੁਰਾਣੇ ਬਜ਼ੁਰਗ ਦੱਸਦੇ ਸੀ ਗੇਹੂੰ ਦੀ ਖੀਰ ਬਣਾਉਣੀ 60 ਗ੍ਰਾਮ ਗੇਹੂੰ ਨੂੰ ਲੈ ਕੇ ਉਹਨੂੰ ਰਾਤ ਨੂੰ ਭਿਓ ਲੈਣਾ 30 ਗ੍ਰਾਮ ਖਸਖਸ ਲੈ ਲੈਣੀ ਹੈ 30 ਗ੍ਰਾਮ ਸਾਬੁਤ ਧਨੀਆ ਲੈ ਲੈਣਾ
ਉਹਨੂੰ ਦੁੱਧ ਵਿੱਚ ਉਬਾਲ ਕੇ ਫਿਰ ਉਹਦੀ ਖੀਰ ਬਣਾ ਕੇ ਤੁਸੀਂ ਸਵੇਰੇ ਸ਼ਾਮ ਲੈ ਸਕਦੇ ਹੋ। ਇਸ ਤਰ੍ਹਾਂ ਕੀ ਹੁੰਦਾ ਵੇ, ਇਸ ਤਰ੍ਹਾਂ ਥੋੜ੍ਹੇ ਬਹੁਤੇ ਘਰੇਲੂ ਨੁਸਖੇ ਅਪਣਾ ਕੇ ਤੁਸੀਂ ਕਮਰ ਦਰਦ ਠੀਕ ਕਰ ਸਕਦੇ ਹੋ। ਤੁਸੀਂ ਜਿਹੜੇ ਪੁਰਾਣੇ ਗੱਦੇ ਤੁਹਾਨੂੰ 6-7 ਸਾਲ ਬਾਅਦ ਚੇਂਜ ਕਰ ਦੇਣੇ ਚਾਹੀਦੇ ਆ, ਸਖਤ ਬੈੱਡ 'ਤੇ ਸੋਣਾ ਚਾਹੀਦਾ। ਫਿਰ ਮੈਂ ਲਾਸਟ 'ਤੇ ਇਹੀ ਕਹੂੰਗੀ ਵੀ ਇਹ ਨੁਸਖੇ ਤਾਂ ਤੁਸੀਂ ਅਪਣਾਓ, ਲੇਕਿਨ ਜਿਹੜੇ ਵੀ ਤੁਹਾਨੂੰ ਨਹੀਂ ਫਰਕ ਪੈਂਦਾ ਤੁਸੀਂ ਆਪਣੇ ਡਾਕਟਰ ਕੋਲ ਜਾ ਕੇ ਆਪਣੇ ਟੈਸਟ ਕਰਵਾ ਕੇ, ਐਕਸਰੇ ਕਰਵਾ ਕੇ, ਸਕੈਨ ਕਰਵਾ ਕੇ ਫਿਰ ਤੁਸੀਂ ਸਾਡੇ ਹੋਸਪਿਟਲ ਆਓ, ਤੁਹਾਡਾ ਇਲਾਜ ਤਸੱਲੀ ਬਖਸ਼ ਕੀਤਾ ਜਾਏਗਾ। ਕੀ ਯੋਗਾ ਦੇ ਵਿੱਚ ਵੀ ਕਮਰ ਦਰਦ ਦਾ ਇਲਾਜ ਮਿਲ ਸਕਦਾ? ਯੋਗਾ ਵੀ ਦੋ ਤਰ੍ਹਾਂ ਦਾ ਹੁੰਦਾ ਜੀ। ਦੇਖੋ, ਇੱਕ ਤਾਂ ਹੁੰਦਾ ਆਪਾਂ ਯੋਗਾ ਮਨਾ ਕਰਦੇ ਵੀ ਕਮਰ ਦਰਦ ਹੋ ਰਿਹਾ ਅਤੇ ਉਹ ਐਕਸਰਸਾਈਜ਼ ਨਹੀਂ ਕਰਨੀ ਆ। ਇੱਕ ਉਹਦੇ 'ਚ ਇਲਾਜ ਹੁੰਦਾ ਵੀ ਆਪਣਾ ਕਮਰ ਦਰਦ ਹੈ ਤਾਂ ਉਹਦਾ ਇਲਾਜ ਹੁੰਦਾ ਵੀ ਯੋਗਾ ਨਾਲ ਠੀਕ ਹੋ ਜਾਂਦਾ। ਉਹ ਵੀ ਤੁਸੀਂ ਵਿਦਾਊਟ ਇੰਸਟਰਕਸ਼ਨ ਜਿਹੜੀ ਹੈ ਉਹ ਐਕਸਰਸਾਈਜ਼ ਨਹੀਂ ਕਰਨੀ ਆ, ਕਿਉਂਕਿ ਅਗਰ ਵਿਦਾਊਟ ਇੰਸਟਰਕਸ਼ਨ ਕਰੋਗੇ ਤਾਂ ਉਹਦੇ ਨਾਲ ਤੁਹਾਡਾ ਜਿਹੜਾ ਕਮਰ ਦਰਦ ਘਟਣ ਦੀ ਬਜਾਏ ਬਹੁਤ ਜ਼ਿਆਦਾ ਵੱਧ ਜਾਏਗਾ। ਸੋ ਡਾਕਟਰ, ਜਿਹੜਾ ਕੋਈ ਪੇਸ਼ੈਂਟ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੇ ਤਾਂ ਉਹਦੇ ਲਈ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਸਕਦੇ ਹੋ? ਯੈਸ ਮੈਮ, ਜੇ ਵੀ ਕੋਈ ਪੇਸ਼ੈਂਟ ਮੈਨੂੰ ਮਿਲਣਾ ਚਾਹੇ ਤਾਂ ਮੇਰੇ ਤੋਂ ਅਪੁਆਇੰਟਮੈਂਟ ਲੈ ਕੇ 99-146-3582 'ਤੇ ਕੋਂਟੈਕਟ ਕਰ ਸਕਦਾ, ਆਪਣੇ ਸਵਾਲ ਪੁੱਛ ਸਕਦਾ, ਅਪੁਆਇੰਟਮੈਂਟ ਲੈ ਕੇ ਇੱਥੇ ਆ ਸਕਦਾ, ਉਹਦਾ ਤਸੱਲੀ ਬਖਸ਼ ਇਲਾਜ ਕੀਤਾ ਜਾਏ। ਸੋ ਜਿਵੇਂ ਕਿ ਅਸੀਂ ਡਾਕਟਰ ਸੰਗੀਤਾ ਚਾਵੜਾ ਜੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਆਯੁਰਵੈਦਿਕ ਢੰਗ ਦੇ ਨਾਲ ਤੁਸੀਂ ਕਿਵੇਂ ਆਪਣੇ ਕਮਰ ਦਰਦ ਦਾ ਇਲਾਜ ਕਰ ਸਕਦੇ ਹੋ, ਅਤੇ ਜੇਕਰ ਤੁਸੀਂ ਵੀ ਆਪਣਾ ਕਮਰ ਦਰਦ ਦਾ ਇਲਾਜ ਆਯੁਰਵੈਦਿਕ ਢੰਗ ਦੇ ਨਾਲ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ ਕੱਕੋਵਾਲ ਰੋਡ ਸਥਿਤ ਹੈਲਥ ਕੈਮ ਰੈਮੇਡੀਜ਼ ਹਸਪਤਾਲ ਦੇ ਵਿੱਚ, ਜਿੱਥੇ ਆਯੁਰਵੈਦਿਕ ਢੰਗ ਦੇ ਨਾਲ ਤੁਹਾਡਾ ਪੂਰੀ ਤਰ੍ਹਾਂ ਦੇ ਨਾਲ ਇਲਾਜ ਕੀਤਾ ਜਾਵੇਗਾ। ਅਤੇ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਦਾ ਨਿਊਜ਼ ਪੋਸਟ ਪੰਜਾਬ।